ਚੋ ਯਾਦ ਹਾਂਜੀ ਯਾਦ ਹਾਂਜੀ ਹਾਂਜੀ ਉਹ ਲੇਡੀ ਬੱਸ ਚਲਾਉਂਦੀ ਆ ਭਲਾ ਹਾਂ ਲੱਗਦੀ ਤੇ ਇੰਡੀਅਨ ਲੇਡੀ ਲੱਗਦੀ ਹੈ ਐਕਚੁਅਲੀ ਪੰਜਾਬੀ ਲੇਡੀ ਲੱਗਦੀ ਆ ਨਾ ਹਾਂ ਪੰਜਾਬੀ ਲੱਗਦੀ ਆ ਕਮਾਲ ਆ ਬੱਸ ਚਲਾਉਂਦੀ ਆ ਹੈਗਾ ਦਿਨ ਅੱਜ ਤਾਂ ਹਨਾ ਬਹੁਤ ਵਧੀਆ ਸੀਗਾ ਹਾਂ ਪਰ ਤੇ ਬਹਿ ਜਾ ਪਹਿਲਾਂ ਹੁਣ 2 ਮਿੰਟ ਸਾਹ ਲੈ ਲਈਏ ਓ ਵਾਹਿਗੁਰੂ ਅੱਛਾ ਉਹ ਤੇ ਠੀਕ ਆ ਹਾਂ ਪਰ ਤੁਸੀਂ ਅੱਜ ਸਰਪ੍ਰਾਈਜ਼ ਹੋ ਗਏ ਸੀ ਮੈਂ ਸਰਪ੍ਰਾਈਜ਼ ਹੋ ਗਿਆ ਸੀ ਹਾਂ ਤੇ ਤੁਹਾਡੇ ਸਰਪ੍ਰਾਈਜ਼ ਨੇ ਮੈਨੂੰ ਸਰਪ੍ਰਾਈਜ਼ ਕਰਤਾ ਮੇਰੇ ਸਰਪ੍ਰਾਈਜ਼ ਤੇ ਕਾਹਦੇ ਸਰਪ੍ਰਾਈਜ਼ ਤਾਂ ਕੁਝ ਹੈ ਵੀ ਨਹੀਂ ਸੀਗਾ ਆਪਾਂ ਤਾਂ ਵਾਕ ਤੇ ਗਏ ਸੀ ਅੱਛਾ ਚਲੋ ਛੱਡੋ ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ ਬੱਚਿਆਂ ਦੀ ਗੱਲ ਕਰਨੀ ਆ ਉਹ ਦਿਲ ਦੇ ਲਗਾਇਆ ਨਹੀਂ ਮੈਂ ਪੁਲਿਸ ਵਾਲਾ ਕਹਿ ਜਾਂਦਾ ਸੀ ਦੇਖ ਕੇ ਕਹਿੰਦਾ ਮੈਂ ਪੁਲਿਸ ਇੰਸਪੈਕਟਰ ਬਣਨਾ ਉਹਨੂੰ ਬਹੁਤ ਸ਼ੌਂਕ ਆ ਹਾਂ ਚੱਲ ਜੋ ਮਰਜ਼ੀ ਬਣੇ ਮੈਂ ਤੁਹਾਨੂੰ ਕਿਹਾ ਵੀ ਪੱਤੂ ਪੜ ਕੇ ਹਨਾ ਵੀ ਜੇ ਵੀ ਤੇਰਾ ਜੀ ਕਰਦਾ ਐਨੀ ਪ੍ਰੋਫੈਸ਼ਨ ਯੂ ਕੈਨ ਚੂਜ਼ ਹਨਾ ਪ੍ਰਾਈਮ ਮਿਨਿਸਟਰ ਬਣਨਾ ਪ੍ਰਾਈਮ ਮਿਨਿਸਟਰ ਬਣ ਜਾ ਤੇ ਤੇਗ ਆਪਣਾ ਤੇਗ ਵੀ ਬਣ ਸਕਦੀ ਆ ਜੋ ਉਹਨੇ ਚਾਹੀਦਾ ਬੜਾ ਟੀਚਰ ਬਣਨਾ ਜਿਵੇਂ ਤੂੰ ਟੀਚਰ ਆ ਵਧੀਆ ਐਸ਼ ਵਾਲੀ ਆ ਜੋ ਆ ਹਾਂ ਟੀਚਰ ਵੀ ਬਣ ਸਕਦੀ ਆ ਪਰ ਉਹ ਕਦੇ ਨਹੀਂ ਪ੍ਰਾਈਮ ਮਿਨਿਸਟਰ ਬਣ ਸਕਦੀ ਮੈਂ ਤਾਂ ਨਹੀਂ ਕਿਹਾ ਵੀ ਪ੍ਰਾਈਮ ਮਿਨਿਸਟਰ ਨਹੀਂ ਬਣ ਸਕਦੀ ਨਹੀਂ ਤੁਸੀਂ ਕਿਹਾ ਨਹੀਂ ਪਰ ਕਿੱਥੇ ਨਾ ਕਿੱਥੇ ਤੁਹਾਡੀ ਸੋਚ ਦੇ ਵਿੱਚ ਤੁਸੀਂ ਮਤਲਬ ਹੈ ਤੇ ਸਹੀ ਕਿ ਹਾਂ ਵੀ ਦਿੱਲੀ ਮੈਂ ਕਹਤਾ ਪ੍ਰਾਈਮ ਮਿਨਿਸਟਰ ਤੇ ਇੱਕ ਦਾ ਪਤਾ ਨਹੀਂ ਮੇਰੀ ਧੀ ਰਾਣੀਆਂ ਜੋ ਮਰਜ਼ੀ ਬਣੇ ਏਦਾਂ ਥੋੜੀ ਗੱਲ ਹੁੰਦੀ ਆ ਚਲੋ ਵਧੀਆ ਹੈ ਤੁਸੀਂ ਇਦਾਂ ਹੀ ਸੋਚ ਰੱਖਦੇ ਹੋ ਮੈਂ ਇਸ ਕਰਕੇ ਵੀ ਸਰਪ੍ਰਾਈਜ਼ ਹੋ ਗਈ ਸੀ ਕਿ ਜਦ ਆਪਾਂ ਬੱਸ 'ਚ ਪੰਜਾਬੀ ਲੇਡੀ ਨੂੰ ਬੱਸ ਡਰਾਈਵ ਕਰਦੇ ਹੋਏ ਦੇਖਿਆ ਆਪਣੇ ਪਹਿਲਾਂ ਹੀ ਅੰਦਰੋਂ ਇਹ ਚੀਜ਼ ਹੁੰਦੀ ਹੈ ਅੱਛਾ ਕੁੜੀ ਡਰਾਈਵ ਕਰ ਰਹੀ ਆ ਜਾਂ ਲੇਡੀ ਡਰਾਈਵ ਕਰ ਰਹੀ ਆ ਉਹ ਵੀ ਬੱਸ ਉਹ ਵੀ ਬਾਹਰ ਦੇ ਮੁਲਕ 'ਚ ਇੱਕ ਵਾਰੀ ਤਾਂ ਹੁੰਦਾ ਹੀ ਆ ਅੱਛਾ ਮੈਂ ਕਿਹਾ ਸੀਗਾ ਵੀ ਉਹ ਦੇਖ ਕੇ ਕੁੜੀ ਨੂੰ ਤੈਨੂੰ ਦਿਖਾਈ ਸੀ ਵੀ ਮੈਂ ਉਹ ਬੱਸ ਚਲਾਉਂਦੀ ਆ ਵੀ ਭਲਾ ਬੱਸ ਚਲਾਉਂਦੀ ਆ ਤੇ ਮੈਂ ਕਿਹਾ ਸੀ ਵੀ ਕਮਾਲ ਆ ਇਹਦੇ ਵਿੱਚ ਤਾਂ ਕੋਈ ਮਾੜੀ ਗੱਲ ਤਾਂ ਨਹੀਂ ਮੈਂ ਕਹੀ ਮੈਂ ਨਹੀਂ ਮਾੜੀ ਤੇ ਤੁਸੀਂ ਨਹੀਂ ਕੀ ਪਰ ਤੁਹਾਡੇ ਸਰਪ੍ਰਾਈਜ਼ ਨੇ ਮੈਨੂੰ ਸਰਪ੍ਰਾਈਜ਼ ਕਰਤਾ ਸਰਪ੍ਰਾਈਜ਼ ਤਾਂ ਐ ਹੋਇਆ ਸੀ ਵੀ ਘੱਟ ਦੇਖਦੇ ਆ ਕੁੜੀਆਂ ਆਪਾਂ ਐਡਾ ਮਾਈਂਡ 'ਚ ਨਹੀਂ ਆਇਆ ਕੋਈ ਏਦਾਂ ਹੁਣ ਅੱਛਾ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਹੁਣ ਤੁਸੀਂ 23 ਦੇ ਵਾਲੇ ਇਹ ਕਹਿਤਾ ਕਿ ਹਾਂ ਠੀਕ ਹੈ ਚਲੋ ਤੁਸੀਂ ਇਹ ਨਹੀਂ ਕਿਹਾ ਕਿ ਹਾਂ ਉਹ ਪ੍ਰਾਈਮ ਮਿਨਿਸਟਰ ਨਹੀਂ ਬਣ ਸਕਦੀ ਹਾਂ ਮੈਂ ਨਹੀਂ ਕਿਹਾ ਪਰ ਤੁਸੀਂ ਇਹ ਵੀ ਨਹੀਂ ਕਿਹਾ ਕਿ ਉਹ ਪ੍ਰਾਈਮ ਮਿਨਿਸਟਰ ਬਣ ਸਕਦੀ ਆ ਉਹ ਮਾਈਂਡ 'ਚ ਨਹੀਂ ਆਇਆ ਮੈਨੂੰ ਆਇਆ ਵੀ ਹੁਣ ਵੀ ਟੀਚਰ ਲੇਡੀ ਟੀਚਰ ਜਾਂ ਲੇਡੀ ਚਲ ਲਾਇਰ ਕਹਿ ਲਾ ਜਾਂ ਕੁਝ ਹੋਰ ਅੱਛਾ ਹੁਣ ਕੱਲ ਨੂੰ ਜੇ ਤੇ ਇੱਕ ਬੱਸ ਡਰਾਈਵਰ ਬਣਨਾ ਚਾਹਵੇ ਤੇ ਉਹ ਬੱਸ ਡਰਾਈਵਰ ਨਹੀਂ ਬਣ ਸਕਦੀ ਹੁਣ ਓਨੈਸਟਲੀ ਮੈਂ ਚਾਹੁੰਦਾ ਵੀ ਪੜ੍ਹ ਲਿਖ ਕੇ ਪ੍ਰਾਈਮ ਮਿਨਿਸਟਰ ਲੱਗੇ ਨਹੀਂ ਦੇਖ ਟੂ ਬੀ ਓਨੈਸਟ ਜੇ ਹੁਣ ਤੂੰ ਮੈਨੂੰ ਸਵਾਲ ਪੁੱਛਿਆ ਮੈਂ ਹੁਣ ਤੱਕ ਸੋਚਿਆ ਨਹੀਂ ਸੀਗਾ ਕਦੇ ਜੇ ਉਹ ਬੱਸ ਡਰਾਈਵਿੰਗ ਉਹਦਾ ਪੈਸ਼ਨ ਹੋਊਗਾ ਤਾਂ ਮੈਂ ਸਪੋਰਟ ਕਰੂੰਗਾ ਪਰ ਮੈਂ ਟੂ ਬੀ ਓਨੈਸਟ ਜਿੰਨੇ ਤੱਕ ਮੈਨੂੰ ਸਵਾਲ ਪੁੱਛਿਆ ਨਹੀਂ ਤੇ ਤੈਨੂੰ ਸਰਪ੍ਰਾਈਜ਼ ਸੀ ਹੁਣ ਤੂੰ ਮੈਨੂੰ ਪੁੱਛਿਆ ਵੀ ਬੱਸ ਡਰਾਈਵਰ ਹਾਂ ਇੱਕ ਵਾਰੀ ਤਾਂ ਤੁਹਾਡੇ ਦਿਮਾਗ 'ਚ ਆ ਹੀ ਗਿਆ ਨਾ ਹਿਚਕਿਚਾਹਟ ਜੀ ਆ ਗਈ ਪਤਾ ਨਹੀਂ ਕਿਉਂ ਆਈ ਆਈ ਡੋਨਟ ਨੋ ਹਾਂ ਇਹੀ ਚੀਜ਼ ਹਾਲਾਂਕਿ ਮੈਂ ਸਾਰਿਆਂ ਨੂੰ ਕਹਾਂ ਵੀ ਕੋਈ ਜੌਬ ਵੱਡੀ ਛੋਟੀ ਨਹੀਂ ਦੂਜਿਆਂ ਲਈ ਕਹਿਣਾ ਸੌਖਾ ਸ਼ਾਇਦ ਮੈਨੂੰ ਆਪਣੇ ਬੱਚਿਆਂ ਨੂੰ ਲੱਗਦਾ ਵੀ ਉਹ ਵੱਡੀ ਤੇ ਮੁੰਡੇ ਕੁੜੀ ਦੇ ਵਿੱਚ ਆੜ ਨੂੰ ਤੂੰ ਕਹਿਣਾ ਕੀ ਜਾ ਰਹੀ ਆ ਅੱਛਾ ਤੁਸੀਂ ਆਪ ਮੈਨੂੰ ਸੋਚ ਕੇ ਦੱਸੋ ਕਿ ਹਾਂ ਵੀ ਤੁਹਾਡੇ ਦਿਮਾਗ ਦੇ ਵਿੱਚ ਆਇਆ ਹੀ ਕਾਤੇ ਕਿ ਹਾਂ ਵੀ ਬੱਸ ਡਰਾਈਵਰ ਆ ਜਾਂ ਫਿਰ ਮਤਲਬ ਪ੍ਰਾਈਮ ਮਿਨਿਸਟਰ ਮਤਲਬ ਜੋ ਫਰਕ ਤੁਹਾਡੇ ਦਿਮਾਗ 'ਚ ਚੱਲ ਰਿਹਾ ਹੈ ਉਹ ਕਿੱਥੋਂ ਆਇਆ ਤੁਹਾਡੇ ਦਿਮਾਗ 'ਚ ਪਤਾ ਨਹੀਂ ਨੋ ਆਈਡੀਆ ਸ਼ਾਇਦ ਦੇਖ ਕੇ ਬਟ ਦੇਖਣ ਨੂੰ ਐਗਜ਼ਾਮਪਲਸ ਵੀ ਮੈਂ ਤਾਂ ਆਪਣਾ ਨੂੰ ਬੜਾ ਓਪਨ ਮਾਈਂਡਡ ਹਾਂ ਨਾ ਤੇ ਤੁਸੀਂ ਐਗਜ਼ਾਮਪਲ ਸੋਚੋ ਕਿਹੜੀ ਐਗਜ਼ਾਮਪਲ ਤੁਸੀਂ ਕੋਈ ਇਦਾਂ ਦੀ ਐਗਜ਼ਾਮਪਲ ਸੋਚੋ ਸਪੈਸ਼ਲੀ ਆਪਣੇ ਨਿਊਜ਼ੀਲੈਂਡ ਤੋਂ ਹੀ ਕਿ ਜਿਹੜੀ ਇਨਸਪਾਇਰ ਕਰਦੀ ਹੋਵੇ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਲਈ ਤੇ ਪ੍ਰਾਈਮ ਮਿਨਿਸਟਰ ਟਾਈਪ ਵਾਲੀ ਉਹ ਅੱਛਾ ਨਿਊਜ਼ੀਲੈਂਡ ਦੀ ਤਾਂ ਆਪਣੀ ਪ੍ਰਾਈਮ ਮਿਨਿਸਟਰ ਜਸਿੰਡਾ ਆਰਡਨ ਹਾਂਜੀ ਉਹ ਲੇਡੀ ਆ ਉਸ ਤੋਂ ਪਹਿਲਾਂ ਹੈਲਨ ਕਲਾਰਕ ਵੀ ਰਹੀ ਆ ਨਿਊਜ਼ੀਲੈਂਡ ਦੇ ਤਾਂ 3 ਹੋ ਰਹੇ ਆ ਹਾਂ ਪਰ ਜਸਿੰਡਾ ਆਰਡਨ ਜਿਹੜੀ ਆ ਉਹ ਆਪਣੇ ਇੱਕ ਤੇ ਲੇਡੀ ਆ ਉਹ ਸਭ ਤੋਂ ਯੰਗੈਸਟ ਪ੍ਰਾਈਮ ਮਿਨਿਸਟਰ ਆ ਹੈਨਾ ਫਿਰ ਇਹ ਜਿਹੜੀ ਸਿਚੁਏਸ਼ਨ ਚੱਲ ਰਹੀ ਆ ਉਹਨੂੰ ਵੀ ਕਿੰਨੀ ਵਧੀਆ ਤਰੀਕੇ ਨਾਲ ਟੈਕਲ ਕੀਤਾ ਜ਼ੀਰੋ ਕਰਤੇ ਕੇਸਿਸ ਹੈਨਾ ਫਿਰ ਉਹਦੇ ਬਾਅਦ ਉਹਦੇ ਜਿਵੇਂ ਲੋਕੀ ਕਹਿੰਦੇ ਹੁੰਦੇ ਆ ਕਿ ਨਹੀਂ ਇੰਨੀ ਇਦਾਂ ਦੀ ਪੋਜੀਸ਼ਨ 'ਚ ਜਾ ਕੇ ਇਵਨ ਨਾਰਮਲ ਪੋਜੀਸ਼ਨ ਜਾ ਕੇ ਵੀ ਕਿ ਬੇਬੀ ਨਹੀਂ ਕਰੋ ਜਾਂ ਫਿਰ ਮਤਲਬ ਬੇਬੀ ਕਰੋਗੇ ਤਾਂ ਹਾਂ ਦਿਮਾਗ ਧਿਆਨ ਕਿੱਥੇ ਰਹਿੰਦਾ ਹੈ ਕੁਝ ਪ੍ਰਾਈਮ ਮਿਨਿਸਟਰ ਬਣਨ ਤੋਂ ਬਾਅਦ ਬੇਬੀ ਉਹਦੇ ਹਾਂਜੀ 6 ਵੀਕਸ ਤੋਂ ਬਾਅਦ ਵਾਪਸ ਕੰਮ ਕਰਦਾ ਜਵਾਬ ਮੋੜ ਤੋਂ 6 ਵੀਕ ਬਾਅਦ ਕੰਮ ਤੇ ਆ ਗਏ ਹਾਂਜੀ ਤੇ ਉਹਨੇ ਬਹੁਤ ਵਧੀਆ ਨਾਲ ਵੀ ਲੈ ਕੇ ਗਈ ਸੀ ਨਿਊਯਾਰਕ ਆਪਣੇ ਬੇਬੀ ਨੂੰ ਕਾਨਫਰੰਸ ਤੇ 6 ਹਫ਼ਤਿਆਂ ਤੋਂ ਬਾਅਦ ਜਦ 3 ਮਹੀਨੇ ਦਾ ਬੇਬੀ ਸੀ ਬੇਬੀ ਤੇ ਹਸਬੰਡ ਨੂੰ ਨਾਲ ਲੈ ਗਏ ਉਹਨੂੰ ਕਿਸੇ ਨੇ ਪੁੱਛਿਆ ਵੀ ਤੂੰ ਬੇਬੀ ਨੂੰ ਕਹਿੰਦਾ ਨਾਲ ਨਹੀਂ ਫਿਰਦੀ ਆ
ਉਹ ਕਹਿੰਦੀ ਵੀ ਮੈਂ ਆਪਣਾ ਬੇਬੀ ਵੀ ਲਾਈਵ ਕਰਨਾ ਕਿਉਂਕਿ ਮੈਂ ਬ੍ਰੈਸਟ ਫੀਡ ਕਰਦੀ ਹਾਂ ਹਾਂਜੀ ਤੇ ਨਾਲ ਦੀ ਨਾਲ ਮੈਂ ਜੌਬ ਵੀ ਕਰਨੀ ਆ, ਮੈਂ 2 ਚੀਜ਼ਾਂ ਕਰ ਸਕਦੀ ਹਾਂ ਤੇ ਕੀਤੀਆਂ ਵੀ। ਹਾਂ ਆਪਾਂ ਕਈ ਵਾਰ ਇਹ ਕਹਿੰਦੇ ਕਿ ਨਹੀਂ ਜੀ ਮੇਰੇ ਯਾਰ ਰੌਂਗਟੇ ਜਿਹੇ ਖੜੇ ਹੋਣ ਲੱਗ ਗਏ ਸੋਚ ਗਏ ਤੁਸੀਂ ਇੱਕ ਘਰੇ ਸਿਰਫ ਲੇਡੀਜ਼ ਜਿਹੜੇ ਘਰ ਦੇ ਕੰਮ ਕਰ ਸਕਦੀਆਂ ਨੇ ਜਾਂ ਘਰ ਦੇ ਬੱਚਿਆਂ ਨੂੰ ਸਾਂਭ ਸਕਦੀਆਂ ਨੇ ਜਾਂ ਨਿਆ ਬੇਬੀ ਹੋਇਆ ਤੇ ਇਦਾਂ ਕਰ ਸਕਦੀਆਂ ਨੇ ਲੇਡੀਜ਼। 5 ਮਿਲੀਅਨ ਬੰਦੇ ਸਾਹਮਣੇ ਬੈਠੇ ਆ ਹੁਣ। ਜੀ ਚਲੋ ਹੁਣ ਆਈਏ ਪੁਆਇੰਟ ਤੇ। ਹਾਂ ਇੱਕ ਹੋਰ ਗੱਲ ਉਹਦੀ ਪੋਜ਼ਿਟਿਵ, ਹੁਣ ਕਈ ਵਾਰ ਆਪਾਂ ਇਹ ਗੱਲ ਕਰਦੇ ਆ ਕਿ ਹਾਂਜੀ ਵੀ ਲੇਡੀ ਆਪਣੇ ਮਤਲਬ ਕਿਵੇਂ ਹੈਂਡਲ ਕਰਦੀ ਹੋਣੀ ਆ, ਉਹਦਾ ਹਸਬੰਡ ਉਹਨੂੰ ਕੁਝ ਕਹਿੰਦਾ ਹੋਣਾ ਕੁਛ ਆ, ਉਹਦਾ ਪਾਰਟਨਰ ਵੀ ਉਨਾ ਹੀ ਸਪੋਰਟਿਵ ਹੈ ਉਹਦਾ। ਹਾਂ ਐਗਜ਼ੈਕਟਲੀ ਹਾਂਜੀ ਉਹਦਾ ਉਹ ਜਵਾਕ ਸਮਝਦਾ ਸਟੇ ਐਟ ਹੋਮ, ਹਾਂਜੀ ਜੌਬ ਵੀ ਆਈ ਥਿੰਕ ਕਰਦਾ ਰੇਡੀਓ ਤੇ ਵਗੈਰਾ ਤੇ ਉਹ, ਹਾਂਜੀ ਬਟ ਉਹਨੂੰ ਕੋਈ ਐ ਨਹੀਂ ਵੀ ਮੇਰੀ ਜਿਹੜੀ ਵਾਈਫ ਆ ਉਹ ਮੇਰੇ ਤੋਂ ਜ਼ਿਆਦਾ ਲਾਈਮਲਾਈਟ ਕੋਈ ਈਗੋ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗੀ, ਬਹੁਤ ਸਪੋਰਟਿਵ, ਮਤਲਬ ਇੱਕ ਦੂਜੇ ਨਾਲ ਸਪੋਰਟ ਕਰਕੇ ਉਹ ਚੱਲਦੇ ਆ ਤੇ ਲੇਡੀ ਨੂੰ ਸਪੋਰਟ ਕਰੋ ਤੇ ਉਹ ਕੁਝ ਵੀ ਬਣ ਸਕਦੀ ਆ। ਓਕੇ ਸੋ ਆਈਏ ਹੁਣ ਜਿਹੜੀ ਗੱਲ ਸੀਗੀ ਹਾਂਜੀ ਮੁੱਦੇ ਤੇ ਆਈਏ। ਇਹ ਜਿਹੜਾ ਥੋੜੀ ਐਕਟਿੰਗ ਜਾਂ ਮੈਂ ਕੀਤਾ ਤੇਗ ਦਾ ਜਿਹੜਾ ਸਵਾਲ ਸੀ ਵੀ ਜੇ ਤੇਗ ਬੱਸ ਡਰਾਈਵਰ ਬਣਨਾ ਚਾਹੂਗੀ, ਉਹਦਾ ਅਸਲ ਜਵਾਬ ਹੈਗਾ ਵੀ ਜੇ ਤੇਗ ਬੱਸ ਡਰਾਈਵ ਹੀ ਕਰਨਾ ਚਾਹੂਗੀ, ਜੇ ਮੈਨੂੰ ਵੀ ਬੱਸ ਡਰਾਈਵ ਕਰਨਾ ਦਿਲ ਨੇ ਵੀ ਕਰਨੀ ਤਾਂ ਉਹ ਕਰ ਸਕਦੇ ਨੇ। ਇਹਦੇ ਲਈ ਮਾਈਂਡ ਤੁਹਾਨੂੰ ਖੋਲਣਾ ਪੈਣਾ ਤੇ ਈਜ਼ੀ ਨਹੀਂ ਹੈਗਾ। ਪਹਿਲਾਂ ਮੁੰਡੇ ਕੁੜੀ ਦਾ ਫਰਕ ਸੈਪਰੇਟ, ਫਿਰ ਜੌਬਾਂ ਦੇ ਵਿੱਚ ਫਰਕ ਵੀ ਇਹ ਛੋਟੀ ਜਾਂ ਮਾੜੀ ਜਾਂ ਉਹ ਨਹੀਂ ਹੈਗੀ। ਜਿਹੜੇ ਬੱਸ ਡਰਾਈਵਰ ਨੇ, ਕਈ ਲੋਕੀ ਉਰੇ ਆ ਕੇ, ਕਈ ਕੁੜੀਆਂ ਨੇ ਆ ਕੇ ਟੈਕਸੀਆਂ ਚਲਾ ਕੇ, ਬੱਸਾਂ ਚਲਾ ਕੇ, ਰੈਸਟੋਰੈਂਟ 'ਚ ਕੰਮ ਕਰਕੇ, ਟ੍ਰੇਨਾਂ ਚਲਾ ਕੇ, ਜਹਾਜ਼ ਚਲਾ ਕੇ ਮਹਿਲ ਖੜੇ ਕੀਤੇ ਨੇ। ਸੋ ਮੈਂ ਜਿਹੜਾ ਉਹ ਐਕਟਿੰਗ ਕੀਤੀ ਸੀ ਮੈਡਮ ਦੇ ਨਾਲ, ਉਹ ਇਹ ਦਿਖਾਉਣ ਨੂੰ ਕੀਤੀ ਸੀ ਵੀ ਕਿਤੇ ਨਾ ਕਿਤੇ ਆਪਾਂ ਇਸ ਚੀਜ਼ਾਂ ਬਾਰੇ ਸੋਚਦੇ ਨਹੀਂ ਤੇ ਜਦ ਕਿਤੇ ਆਪਾਂ ਦੇ ਸਾਹਮਣੇ ਆ ਜਾਂਦੀ ਹੈ ਤੇ ਦੇਖਦੇ ਹਾਂ ਫਿਰ ਆਪਾਂ ਹੈਰਾਨ ਹੁੰਦੇ ਹਾਂ। ਹਾਂਜੀ ਇਹ ਹੈਰਾਨੀ ਨਹੀਂ ਹੋਣੀ ਚਾਹੀਦੀ, ਸਰਪ੍ਰਾਈਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਕੈਰੀਅਰ ਜਿਹੜਾ ਉਹ ਕਦੇ ਵੀ ਜੈਂਡਰ ਦੇ ਨਾਲ ਲਿੰਕ ਨਹੀਂ ਹੋਣਾ ਚਾਹੀਦਾ। ਜੇ ਕੋਈ ਵੀ ਜੈਂਡਰ, ਚਾਹੇ ਮੇਲ ਹੋਵੇ ਚਾਹੇ ਫੀਮੇਲ ਹੋਵੇ, ਚਾਹੇ ਉਹ ਛੋਟਾ ਕੈਰੀਅਰ ਹੈ ਚਾਹੇ ਉਹ ਵੱਡਾ ਕੈਰੀਅਰ ਆ, ਉਹ ਹਰ ਪਾਸੇ ਇਕੁਅਲ ਹੀ ਰਾਈਟਸ ਉਹਨਾਂ ਨੂੰ ਮਿਲਣੇ ਚਾਹੀਦੇ ਆ ਤੇ ਆਪਾਂ ਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਆਲਰਾਈਟ ਜੀ, ਸਾਡਾ ਇਹ ਸੁਨੇਹਾ ਤੁਹਾਨੂੰ ਵਧੀਆ ਲੱਗਿਆ ਤਾਂ ਪਾਸ ਔਨ ਕਰ ਦਿਓ। ਹਾਂਜੀ, ਗੋਡ ਬlesਸ ਯੂ ਆਲ। ਗੋਡ ਬlesਸ ਯੂ।